ਹਾਂਜੀ ਕੀ ਗੱਲ ਹੋਈ ਹੈ ਜੀ ਅੰਦਰ ਗੱਲ ਕੋਈ ਨਹੀਂ ਤਾਂ ਲੇ ਕੇ ਮਾੜੇ ਮੋਟੇ ਕਿਹੜੀ ਜੇਲ੍ਹ ਚ ਬੰਦੇ ਜੀ ਅੰਮ੍ਰਿਤਸਰ ਜੇਲ੍ਹ ਚ ਬੰਦੇ ਹਾਂਜੀ ਕੀ ਗੱਲ ਹੋਈ ਕੋਈ ਨਹੀਂ ਦੂਜਾ ਦੋ ਮੈਂ ਮਾੜੀ ਮੋਟੀ ਹੋਈ ਆ ਅੱਛਾ ਜੀ ਤੇ ਬਾਅਦ ਪ੍ਰਸ਼ਾਸਨ ਨੇ ਆ ਕੇ ਪਤਾ ਨਹੀਂ ਲੱਗਦਾ ਮਾਰਨ ਦੀ ਕੋਸ਼ਿਸ਼ ਕੀਤੀ ਆ ਜਾਨੋ ਮਾਰਨ ਦੀ ਲੱਤ ਤੋੜਤੀ ਆ ਵੇਖੋ 10000 ਕਿਹੜਾ ਕਿਹੜਾ ਬੰਦਾ ਕੀ ਇੱਕ ਰਾਜਾ ਨਵਦੀਪ ਸਿੰਘ ਆਇਆ ਵਾ ਹਾਂਜੀ ਡਿਪਟੀ ਸੁਬੇਦੰਡਾ ਅੱਛਾ ਜੀ ਇੱਕ ਸਮਾਲ ਜੋਤੀ ਆਇਆ ਉਹਨਾਂ ਨੇ ਅੱਛਾ ਜੀ ਨਾਲ ਸਾਰੀ ਗਾਰਡ ਨਾਲ ਲੈ ਕੇ ਬਲਵੀਰ ਤੇ ਨਰਿੰਦਰ ਸਾਰੀ ਗਾਰਡ ਨਾਲ ਲੈ ਕੇ ਆਏ ਆ ਹਾਂਜੀ ਤੇ ਆਉਂਦੇ ਡਾਂਗ ਚੱਲ ਆ ਯਾਰ ਇਹਦਾ ਵੀ ਹੈ ਆ ਐਂਬੂਲੈਂਸ ਆ ਡਾਂਗ ਚੱਲ ਕਰਾਤੀ ਆਉਂਦੇ ਕੁੱਟਣ ਦਾ ਵੀ ਕੁਝ ਨਹੀਂ ਪੁੱਛਿਆ ਕੁਝ ਨਹੀਂ ਕਿਸਿਆ ਤਾਂ ਜਿਹੜੀਆਂ ਸੱਟਾਂ ਸਾਰੀਆਂ ਪ੍ਰਸ਼ਾਸਨ ਨੇ ਲਾਈਆਂ ਵਾ ਕੀ ਸੱਟ ਕਿਤੇ ਕਿਤੇ ਲੱਗੀ ਤੁਹਾਡੇ ਸਿਰ 'ਚ ਲੱਗੇ ਆ ਟਾਂਕੇ ਲੱਗੇ ਆ ਤੇ ਆ ਲਾਤੇ ਆ ਫੈਕਟਰੀ ਲੱਤ ਤੋੜਤੀ ਕੀ ਸਮਝਦੇ ਤੁਸੀਂ ਕਿਉਂ ਉਹਨਾਂ ਨੇ ਪੁਲਿਸ ਨੇ ਇੰਨਾ ਕੁੱਟਿਆ ਤੁਹਾਨੂੰ ਪਤਾ ਨਹੀਂ ਜਾਂਦੇ ਇਸ ਗੱਲ ਦਾ ਪਤਾ ਨਹੀਂ ਕੋਈ ਵੀ ਜਾਂ ਕੋਈ ਇਲੈਕਸ਼ਨ ਦਾ ਜਹਾਨ ਨਾਲ ਕੋਈ ਰੰਜਿਸ਼ ਆ ਜਾਂ ਕਿੱਦਾਂ ਵਾ ਸਾਨੂੰ ਇਹ ਗੱਲ ਦਾ ਕੋਈ ਨਹੀਂ ਪਤਾ ਕੀ ਮੰਗ ਕਰਦੇ ਤੁਸੀਂ ਕੀ ਮੰਗ ਕੀ ਤੁਹਾਡੀ ਹੋਣਾ ਚਾਹੀਦਾ ਹੋਰ ਨਾ ਠੀਕ ਹੈ ਇੱਕ ਕੀ ਨਾਮ ਤੁਹਾਡਾ ਮੇਰਾ ਨਾਮ ਸਤਨਾਮ ਸਿੰਘ ਸਤਨਾਮ ਜੀ ਜਿਹਦੀ ਮੌਤ ਹੋਈ ਹੈ ਉਹ ਕੌਣ ਹੈ ਤੁਹਾਡਾ ਤੇ ਉਹਦਾ ਨਾਮ ਕੀ ਹੈ ਮੇਰਾ ਛੋਟਾ ਬ੍ਰਦਰ ਆ ਦਵਿੰਦਰ ਸਿੰਘ ਦਾ ਨਾਮ ਕੀ ਹੋਇਆ ਕੀ ਉਹਨਾਂ ਨੂੰ ਹੋਇਆ ਕੀ ਹੈ ਅੱਜ ਤੋਂ 15 ਦਿਨ ਪਹਿਲਾਂ 17 ਤਰੀਕ ਦੀ ਗੱਲ ਆ ਇਹਨਾਂ ਦੀ ਜੇਲ੍ਹ ਦੇ ਵਿੱਚ ਆਪਸ ਵਿੱਚ ਥੋੜ੍ਹੀ ਬੁੱਧੀ ਝਗੜਾ ਹੋਇਆ ਵਾ ਕਿਹਦੇ ਨਾਲ ਆਪਸ ਵਿੱਚ ਅੰਦਰ ਮੁੰਡਿਆਂ ਨਾਲ ਹੀ ਹੋਇਆ ਵਾ ਠੀਕ ਆ ਮੁੰਡਿਆਂ ਨਾਲ ਝਗੜਾ ਹੋਣ ਤੋਂ ਬਾਅਦ ਇਹਨਾਂ ਜੇਲ੍ਹ ਪੁਲਿਸ ਪ੍ਰਸ਼ਾਸਨ ਨੇ ਉਹਨੂੰ ਕੁੱਟਿਆ ਵਾ ਉਹਨਾਂ ਨੂੰ ਸੱਟਾਂ ਲਾਈਆਂ ਵਾ ਉਹਦੀ ਲੱਤ ਫ੍ਰੈਕਚਰ ਕੀਤੀ ਆ ਸਿਰ ਦੇ ਵਿੱਚ ਸੱਟ ਹੋਣ ਦੇ ਬਾਵਜੂਦ ਉਹਨੂੰ ਅੱਜ ਤਕਰੀਬਨ ਕੋਈ 15-16 ਦਿਨ ਹੋ ਗਏ ਹੋਸਪਿਟਲ ਦੇ ਐਡਮਿਟ ਠੀਕ ਹੈ ਉਸ ਤੋਂ ਬਾਅਦ ਉਹ 15-16 ਦਿਨਾਂ ਬਾਅਦ ਆਪਣੀਆਂ ਦਰਦ ਜਿਹੜੀ ਆ ਉਹਦੀ ਸੱਟਾਂ ਦੀ ਉਹ ਨਾ ਸਹਾਰਦਾ ਹੋਇਆ ਅੱਜ ਦਮ ਤੋੜ ਦਿੱਤਾ ਕਿਹੜੇ ਕੇਸ ਦੇ ਵਿੱਚ ਅੰਦਰ ਸੀ ਇਹ NDPS ਕੇਸ ਦੇ ਵਿੱਚ ਤਾਂ ਕਿੰਨੀ ਦੇਰ ਪਹਿਲਾਂ ਅੰਦਰ ਹੋਇਆ ਸੀ ਇਹਨਾਂ ਨੂੰ 3.5 ਸਾਲ ਹੋ ਗਏ ਨੇ ਤਕਰੀਬਨ 37-38 ਮਹੀਨੇ ਤਾਂ ਇਹਦੀ ਗੱਲ ਹੋਈ ਸੀ ਕੋਈ ਤੁਹਾਡੇ ਨਾਲ ਫੋਨ ਦੇ ਉੱਤੇ ਕਿ ਇਸ ਤਰ੍ਹਾਂ ਮੈਨੂੰ ਮਾਰਿਆ ਕੁੱਟਿਆ ਗਿਆ ਵਾ ਸਾਰਾ ਕੁਝ ਹਾਂਜੀ ਕੀ ਕਿਹਾ ਸੀ ਉਹਨਾਂ ਕਿਹਾ ਸੀ ਕਿ ਇੱਦਾਂ ਇੱਦਾਂ ਮੈਨੂੰ ਮਾਰਿਆ ਇਹ 3 ਵਜੇ ਦੇ ਕਰੀਬ ਲੱਤ ਟੁੱਟੀ ਇਹਦੀ ਸੱਟ ਲੱਗੀ ਇਹਨੂੰ 3 ਵਜੇ ਦੇ ਕਰੀਬ ਟੌਰਚਰ ਕੀਤਾ ਗਿਆ ਵਾ ਉਹ ਤੋਂ ਬਾਅਦ ਇਹਨਾਂ ਤਕਰੀਬਨ ਕੋਈ ਰਾਤ 11 ਵਜੇ ਦੇ ਕਰੀਬ ਸਿਵਲ ਹਸਪੀਟਲ ਅੰਮ੍ਰਿਤਸਰ ਦੇ ਵਿੱਚ ਲਿਆਂਦਾ ਉਹਦੇ ਵਿੱਚ ਵੀ ਇਹ ਲੈ ਕੇ ਇਹਨੂੰ ਦਵਾ ਦਾ ਇੱਕ ਫਾਰਮੈਲਿਟੀ ਪੂਰੀ ਕਰਕੇ ਵਾਪਸ ਲੈ ਜਾਂਦੇ ਸੀ ਫਿਰ ਅਸੀਂ ਰੋਕਿਆ ਸੀ ਇਹਨੂੰ ਵੀ ਨਹੀਂ ਸਾਡੇ ਬੰਦੇ ਨੂੰ ਅਸੀਂ ਜਿੰਨਾ ਚਿਰ ਇਲਾਜ ਨਹੀਂ ਹੁੰਦਾ ਇਹਨੂੰ ਵੀ ਵਾਪਸ ਨਹੀਂ ਜਾਂਦੇ ਕਿਹੜੇ ਹਾਲਾਤਾਂ ਵਿੱਚ ਸੀ ਜਦੋਂ ਤੁਸੀਂ ਹਸਪਤਾਲ ਮਿਲੇ ਅਰੇ ਉਹ ਕਾਫੀ ਹਾਲਾਤਾਂ ਦੇ ਵਿੱਚ ਕਾਫੀ ਦਰਦ ਮਹਿਸੂਸ ਕਾਫੀ ਲੱਲਾਂ ਦੇਣ ਡਿਆ ਸੀ ਕਾਫੀ ਰੌਲਾ ਪਾ ਰਿਹਾ ਕਿ ਮੇਰੇ ਦਰਦ ਬਹੁਤ ਜ਼ਿਆਦਾ ਹੋ ਰਹੀ ਆ ਫਿਰ ਵੀ ਪੁਲਿਸ ਪ੍ਰਸ਼ਾਸਨ ਜਿਹੜਾ ਇਹਨਾਂ ਦੇ ਨਾਲ ਆਇਆ ਹੋਇਆ ਸੀ ਉਹਨਾਂ ਇਹਨੂੰ ਵਾਪਸ ਕਰਨ ਦੀ ਬੜੀ ਕੋਸ਼ਿਸ਼ ਕੀਤੀ ਆ ਪਰ ਚਲੋ ਠੀਕ ਆ ਸਾਡੇ ਨਾਲ ਕੁਛ ਹੈਗੇ ਸੀ ਨੁਮਾਇੰਦੇ ਉਹਨਾਂ ਨੇ ਇਹਨਾਂ ਨੂੰ ਨਹੀਂ ਜਾਣ ਦਿੱਤਾ ਅਸੀਂ ਇਹਨੂੰ ਰੋਕਿਆ ਵੀ ਇਹਦਾ ਇਲਾਜ ਕਰਵਾਓ ਕੀ ਵਿਆਹਿਆ ਨੌਜਵਾਨ ਘਰ ਹਾਂਜੀ ਵਿਆਹਿਆ ਦੋ ਬੇਟੇ ਦੋ ਬੱਚੇ ਉਹਦੇ ਤਾਂ ਹੁਣ ਮੰਗ ਕੀ ਕਰਦੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਕੀ ਮੰਗ ਅਸੀਂ ਜੇਲ੍ਹ ਪ੍ਰਸ਼ਾਸਨ ਦੇ ਖਿਲਾਫ ਇਹੀ ਮੰਗ ਕਰਨਾ ਚਾਹੁੰਦੇ ਹਾਂ ਵੀ ਸਾਨੂੰ ਬੰਦਾ ਇਨਸਾਫ ਜਿਹੜਾ ਦਵਾਇਆ ਜਾਵੇ ਹਾਂਜੀ ਉਹਦੇ ਵਿੱਚ ਇਹਨਾਂ ਦੇ ਹੈਗੇ ਆ ਜੇਲ੍ਹ ਦੇ ਵਿੱਚ ਇੱਕ ਨਵਦੀਪ ਰਾਜਾ ਵਾ ਜਿਨ੍ਹਾਂ ਨੇ ਇਹਨਾਂ ਨੂੰ ਟੌਰਚਰ ਕੀਤਾ ਵਾ ਇੱਕ ਜਗਦੀਪ ਹੈਗਾ DSP ਫੋਰਸ ਇੰਚਾਰਜ ਆ ਇੱਕ ਜਗੇਸ਼ ਆ CRPF ਦਾ ਠੀਕ ਹੈ ਇੱਕ ਸੁੱਚਾ ਸਿੰਘ ਆ ਇਹ 6 ਬਲੋਕ ਦਾ ਵਜੇ ਇੰਚਾਰਜ ਏ ਇੱਕ ਸਮਾਈਲ ਜੋਤੀ ਆ ਇਹਨਾਂ ਨੇ ਟੌਰਚਰ ਕੀਤਾ ਹੋਇਆ ਇਹ ਇਹਨਾਂ ਨੇ ਟੌਰਚਰ ਕੀਤਾ ਹੋਇਆ ਪਰ ਇਹਨਾਂ ਅੰਦਰ ਉਹਨੂੰ ਕਿ ਤਾਂ ਹੀ ਨਹੀਂ ਲਿਆਉਂਦੇ ਇਹਨਾਂ ਪਹਿਲਾਂ ਉਹਨੂੰ ਇੰਨਾ ਮਨਾਈਆਂ ਅੰਦਰ ਮੇਰੀ ਗੱਲ ਹੋਈ ਹੁਣ ਤੇ ਕਿ ਅਸੀਂ ਤੁਸੀਂ ਸਾਡੇ ਤੋਂ ਕੋਈ ਕਾਰਵਾਈ ਨਾ ਕਰੋ ਅਤੇ ਇਹਨੂੰ ਇਲਾਜ ਵਾਸਤੇ ਫਿਰ ਅਸੀਂ ਬਾਹਰ ਖੜਾਂਗੇ ਉੱਦਾਂ ਨਹੀਂ ਲਿਆਉਂਦੇ ਕਿਉਂਕਿ 3 ਵਜੇ ਦੀ ਸੱਟ ਲੱਗੀ ਲੱਗਣ ਦੇ ਬਾਵਜੂਦ ਵੀ ਰਾਤ 11 ਵਜੇ ਲੈ ਕੇ ਆਏ ਸੀ ਸਾਰੀਆਂ ਇੰਨਾ ਮਨਾ ਕੇ ਕਿਉਂਕਿ ਮੈਂ ਅਸੀਂ ਬਾਹਰ ਕਾਰਵਾਈ ਉਦਣ ਕਰਨ ਲੱਗੇ ਹਾਂ ਪਰ ਮੇਰਾ ਭਰਾ ਉਦਣ ਕਹਿੰਦਾ ਸੀ ਵੀ ਇਹਨਾਂ ਮੈਨੂੰ ਆਖਿਆ ਵੀ ਬਾਹਰ ਕਾਰਵਾਈ ਨਾ ਕਰਿਓ ਨਹੀਂ ਤਾਂ ਤੈਨੂੰ ਜੇਲ੍ਹ ਦੇ ਵਿੱਚ ਬਹੁਤ ਜ਼ਿਆਦਾ ਸਖਤ ਕਾਰਵਾਈ ਕਰਾਂਗੇ ਤੇਰੇ 'ਤੇ ਮੇਰਾ ਨਾਮ ਮਨਜੀਤ ਸਿੰਘ ਕਿਹੜੀ ਪੋਸਟ ਜੇਲ੍ਹ ਵਾਰਡਨ ਜੀ ਜੇਲ੍ਹ ਵਾਰਡਨ ਤੇ ਸਰ ਪਰ ਫਿਰ ਵੀ ਕਿੰਨੇ ਦਿਨਾਂ ਤੋਂ ਬੰਦ ਸੀ ਥੋੜਾ ਦੱਸ ਦਿਓ ਕਿਸ ਕੇਸ 'ਚ ਬੰਦ ਸੀ ਥੋੜਾ ਡਿਟੇਲ ਇਹ ਤੇ 18 ਤਰੀਕ ਦਾ ਦਾਖਲ ਹੀ ਇੱਥੇ 17 ਦਾ ਗੁਰੂ ਨਾਨਕ ਜੀ ਜੀ ਤੇ ਫਿਰ ਨਹੀਂ ਪਤਾ ਇਹਦੇ ਬਾਰੇ ਕਿੰਨੀ ਜੇ ਲੜਾਈ ਹੋਈ ਸੀ ਨਹੀਂ ਇਹਦੇ ਬਾਰੇ ਨਹੀਂ ਪਤਾ ਮੈਨੂੰ ਅੱਛਾ ਪੈਸੇ ਕਿਸ ਤਰ੍ਹਾਂ ਟੀਮ 'ਚ ਲਿਆਈਦਾ ਆਮ ਬੰਦਾ ਚੈੱਕਅਪ ਦੇ ਜਵਾਨ